मोहम्मद बिस्मिल्लाहिर्रहमानिर्रहीम अल्लाहुम्म कुल वलीकल हुज्जत इब्न अल हसन अस्करी अलैहि सलाम सलवातुका अलैहि व अला आबाइहि फी हाज़िह साअत व फी कुल साअत मिन साअत लैल व नहार वलियन व हाफिज़न व क़ाइदन व नासिरन व दलीलन वैनन हता तुस्किन हो वर्दका तवन बतमते अहो फीहा तबिला या काशिफल करबियन वजहिल हुसैन अलैहिस्सलाम इक्शिफ करबी व करबल मोमिनीना बिहक्के हकीकल हुसैन अलैहिस्सलाम इलाहुल आलमीन बानी मजलिस दा कर चक्र जा दरबार ज़हराज कबूल फरमा मालिक अल्लाह जितने हथ बुलंद नाले मोहम्मद दे सिवा किसे तो मोहताज न बना मालिक अल्लाह उस वेले तई किसे मोमिन नु मौत न देवी जब तक चौदह राजी न हो इलाहुल आलमीन सदे परदे अले हादी दा ज़ुहूर जल्द फरमा अपनी अपनी दुआवां दी कबूलियत वास्ते मिल के सलवा मुल्क दे दो बहुत बड़े नाम मेरे पास मौजूद हैं। पहले पहले चांस इस मुकाम ते सबक सुनावना चाह बड़ा सोहना पुरसा दे गए फजैल का वक्त नहीं अगर तवज्जो करो तो मसाइब सुनावना पहले सत्र मसाइब दे छतरी शहर बहत्तर बाजार 144 गली 288 मोड़ चो ज़ैनब खाना नहीं होगी बलो भी बाबा इस तेरों बड़ी सोहनी तय है कि सत्र तब्दील करके आखना चाहना छतरी शहर बहत्तर बाजार 144 गली 288 मोड़ चो ज़ैनब मंगली बुरका आई मरे दे पत्थर कैं नबी दे पुत्र नहीं रुले जिमें अली दियां धीयां रुल गई दीगर तो हुसैन कुठ है हुसैन दी शहादत वास्ते इन 40 मस्जिद बनवाई गई मन्नत मन्नी हो जाने हुसैन दे सजदे दे बाद पता ने मुसलमान केड़ा कम किया बेगैरत जल्दी करो लाशां ते घोड़े भजो अमीर बंदे की हाय ना निकल से जो मुकान देना है उस बंदे की हाय निकल जालिम दे जल्दी करो लाशां ते घोड़े भजो इदु सिपाहियों घोड़े दी वागां चाहिए उमर इब्न साद दे घोड़े दे सामने हुर दे रिश्तेदार आके दिन घोड़े जो भजेंदा है हर कहन हुसैन वांगू अल्लाह रासे समझो भलो भी बाबा पुत्रां दे शहर हाय कबूलो तू जो घोड़े भजेंदा हर कैन हुसैन वांगू गरीब समझिया बगैरत जी होर दिलाश लभदे ने वो चालो वत घोड़े भजावण दा इरादा कीता जना बे हबीब दे रिश्तेदार उन्हें जे होर रियायत मिल सकती है तो सारे सारे कबीले दा सरदार असी घोड़े न भजन दे सी अरे जड़े हबीब की लाश लभदे ने वो चालो जड़ा मुकान देना है उस बंदे की सत्र ते हाय निकल वैसी भरी मकतल लाशा चमीनिया रही वारिस चवेंदे रहे त्रै लाशा बच गई जिन्हों का वारिस हाय कबूल हो भी बाबा जिंदगी ढेर हो भी त्रै लाशा बच गई जिन्हों लाशा का वारिस कोई नहीं एक मिनट में तुहाडा जाया नहीं किया पहली उंदी लाश आई जैनू ज़ैनब 18 साल हो के बाबा दूसरी उस दी लाश आई जैन 9 लख तो पानी मंगी है तो मिली तीर तीसरी उंदी लाश आई वसदी रोते जैन दे जन्नत चु कपड़े आ फिजाली दीदी दे सामने आख्या दी अल मगैरे मुल ममा दीदी त्रै लाशां बचियां जिन्हां दा वारिस कोई बीबी यदि अम्मा मैं वाल खुलेंदियाँ बद दुआ करेंदियाँ
ਬੀਬੀ ਜੀ ਮੈਂ ਹੁਸੈਨ ਦੇ ਲਾਸ਼ ਤੇ ਘੋੜੇ ਨਾ ਭਜਣ ਦੇ ਸਾਂ ਫਿਰ ਕਦਮਾਂ ਤੇ ਹੱਥ ਲਾ ਕੇ ਜੇ ਬਦਦੁਆ ਨਾ ਕਰੇ ਦੀ ਉਦੀਏ ਜੈ ਕਾਤਲ ਸ਼ਰਬਤ ਭਲਾ ਹੋਵੇ ਯਾਰ ਭਲਾ ਹੋਵੇ ਯਾਰ ਹਾਏ ਕਬੂਲ ਹੋ ਫਰਮਾਇਆ ਭੈਣ ਹੁੰਦੀ ਹੈ 38 ਹਿਜਰੀ ਜੈ ਜੰਗੇ ਨਹਿਰਵਾਨ ਚ ਸ਼ਿਮਰ ਨੂੰ ਆਜ਼ਾਦ ਕਰਵਾਇਆ ਬੀਬੀ ਆਦੀ ਮੈਂ ਇੱਕ ਮਸ਼ਵਰਾ ਦੇਣਾ ਚਾਹੁੰਦੀ ਹਾਂ ਹੁਸੈਨ ਕੇ ਬਾਅਦ ਕਿਤਾਬ ਦਾ ਨਾਂ ਉਹਦੇ 'ਚੋਂ 70 ਰੁਪਇਆ ਪੜ੍ਹਨਾ ਅਲੀ ਦੀ ਧੀ ਦੇ ਕਦਮਾਂ 'ਤੇ ਫਿਜ਼ਾ ਹੱਥ ਲਾ ਕੇ ਪਈ ਆਦੀ ਹੈ ਜ਼ੈਨਬ ਜਿੱਦਾਂ ਸਾਡੇ ਉੱਠ ਤੇਰੇ ਬਾਬੇ ਦੀ ਖਬਰ 'ਤੇ ਨਾ ਹੈ ਨਜਫ ਇੱਕ ਸ਼ੇਰ ਆਈ ਜਿਹੜਾ ਤੇਰੇ ਪਿਓ ਦੀ ਖਬਰ ਦਾ ਤਵਾਫ ਪਿਆ ਕਰ ਬੀਬੀ ਆਦੀ ਜਿੱਦਾਂ ਉਸ ਸ਼ੇਰ ਤੁਹਾਡੀ ਖੁਸ਼ਬੂ ਮਹਿਸੂਸ ਕੀਤੀ ਆਈ ਉਸ ਤੁਹਾਡੇ ਬਾਬੇ ਦੀ ਖਬਰ ਛੋੜ ਦਿੱਤੀ ਆਈ ਅਗਰ ਆਖੇ ਤਾਂ ਮਖਤਲ 'ਚ ਮੈਂ ਅਬੁਲ ਹਾਰਿਸ ਨੂੰ ਬੁਲਾਉਂ ਬੀਬੀ ਅਜੀ ਵਤ ਕੱਲੀ ਨਵਾਂ ਮੇਰੀ ਸਕੀਨਾ ਨਾਲ ਲੈ ਚਾਰ ਸਾਲ ਦੀ ਬਤੂਲ ਨਾਲ ਤੁਰ ਪਈ ਬਾਬਾ ਜੀ ਫਿਜ਼ਾ ਦੋਵੇਂ ਹੱਥ ਸਰ 'ਤੇ ਰੱਖਣ ਸਹਿਰਾ ਵਾਲੇ ਪਾਸੇ ਮੂੰਹ ਕਰਕੇ ਪਈ ਅਜੇ ਅਬੁਲ ਹਾਰਿਸ ਜਲਦੀ ਆ ਜ਼ੈਨਬ ਕੱਲੀ ਰਹਿ ਗਈ ਅਜਾ ਫਿਜ਼ਾ ਦੀਆਂ ਬਾਈ ਸਰ ਤੋਂ ਤੱਲੇ ਨਾ ਨਾਈਆਂ ਜਾਂ ਜੰਗਲ ਚੁਗਾ ਜਾਂ ਮਰੇ ਦਾ ਸ਼ੇਰ ਆਇਆ ਉਮਰ ਇਬਨ ਸਾਦ ਦੇ ਘੋੜੇ ਨਾ ਭਜੋ ਆਓ 72 ਦੇ ਖੂਨ ਦੀ ਖੁਸ਼ਬੂ ਤੇ ਜੰਗਲ ਦਾ ਭੁੱਖਾ ਤੇ ਤਸ ਸ਼ੇਰ ਘੋੜੇ ਹੀ ਨਾ ਭਜਾਵਣੇ ਪੋਸਨ ਲਾਸ਼ਾਂ ਤੇ ਲਾਸ਼ਾਂ ਨੂੰ ਖਾਵੇ ਸਨ ਪੂਰੀ ਤਵਜੋ ਮਾਤਮੀ ਆਓ ਜਦਣ ਇਸੇ ਗੱਲ ਕੀਤੀ ਨਾ ਘੋੜੇ ਨਾ ਭਜਾਵਣੇ ਪੋਸਨ ਅਗਰ ਭੁੱਖਾ ਹੋਇਆ ਤਾਂ ਲਾਸ਼ਾਂ ਹਲ ਜਾਵੇ ਆ ਸਿੱਧਾ ਉੱਥੇ ਆਇਆ ਜਿੱਥੇ ਜ਼ੈਨਬ ਦੇ ਵਾਲ ਖੁੱਲੇ ਹੋਏ ਬਾਬਾ ਜੀ ਅਬੁਲ ਹਾਰਿਸ ਅਲੀ ਦੀ ਧੀ ਦੇ ਕਦਮਾਂ ਤੇ ਸਰ ਰੱਖਿਆ ਆਪਣੀ ਜ਼ਬਾਨ ਚ ਬੋਲ ਗਿਆ ਤੇ ਅਕਬਰ ਦੀ ਮਾਂ ਹੌਸਲੇ ਬੁਲਾਏ ਜਦਾਂ ਮਾਣ ਫਿਰਾ ਮਾਰਿਆ ਭਲਾ ਭਲਾ ਹੋਵੇ ਬਾਬਾ ਭਲਾ ਹੋਵੇ ਯਾਰ ਹਾਏ ਕਬੂਲ ਮੈਂ ਜ਼ਿਆਦਾ ਨਹੀਂ ਬਹਾਵਣ ਉਹਨਾਂ ਦੇ ਕੋਲ ਦੁਆ ਲੈਣ ਦੀ ਖਾਤਰ ਚਾਰ ਇਮਾਮਾਂ ਨੂੰ ਬਾਬਾ ਮਦਰ ਸ਼ਾਹ ਜੀ ਕਿਬਲਾ ਹਬੀਬ ਸਾਹਿਬ ਚਾਰ ਇਮਾਮਾਂ ਨੂੰ ਫਿਜ਼ਾ ਝੋਲੀ 'ਚ ਪਾਲੇ ਚਾਰ ਇਮਾਮਾਂ 15 ਰਜਬ ਨੂੰ ਜਦੋਂ 18 ਬਿਰਾਵਾਂ ਦੇ ਭੈਣ ਨੂੰ ਸਜ਼ਾ ਦੁੱਖ ਦਫਨਾਏ ਕਿਬਲਾ ਸਾਹਿਬ ਜ਼ਿਕਰ ਪੈ ਕਰਦੇ ਨੇ ਤਾਵੀਜ਼ ਕਬਰ ਬੰਦ ਕਰਕੇ ਅਬਾ ਛੱਡ ਕੇ ਸਜ਼ਾ ਉੱਠੇ ਰੋ ਕੇ ਭਰਮੇ ਦੇ ਅੰਮਾ ਵਤਨ ਚਲੀ ਬੁੱਢੜੀ ਫਿਜ਼ਾ ਰੋ ਕੇ ਪਈ ਅਜੇ ਸਜ਼ਾ ਮੇਰੇ ਵਤਨ ਦਾ ਨਾਂ ਜ਼ੈਨਬ ਦੀ ਕਬਰ ਪੂਰੇ 35 ਸਾਲ ਅਲੀ ਦੀ ਧੀ ਦੀ ਕਬਰ 'ਤੇ ਦੋ ਕਬਰਾਂ 'ਤੇ ਤਾਂ ਮੁਜਾਵਰੇ ਕੀਤੇ ਸੀ ਹਫ਼ਤੇ ਦੇ 7 ਦਿਹਾੜੇ ਆਉਂਦੇ ਨੇ 6 ਦੇ ਸ਼ਰੀਕਤੁਲ ਹੁਸੈਨ ਦੀ ਕਬਰ 'ਤੇ ਜਿੱਦਾਂ 7ਵਾਂ ਦਿਹਾੜਾ ਆਵਿਆ ਨਾ ਬਾਬਾ ਜੀ ਔਖੀ ਉੱਠੀ ਵਿਆ ਫਿਜ਼ਾ ਅਤੇ ਜ਼ੈਨਬ ਦੀ ਕਬਰ ਨੂੰ ਹਾਂ ਨਾਲ ਲਾ ਕੇ ਆਖਿਆ ਧੀ ਅਲੀ ਦੀ ਇਜਾਜ਼ਤ ਕਹਿਣ ਧੀ ਨੂੰ ਮਿਲਾਂ ਹਲੋ ਯਾਰ ਇਜਾਜ਼ਤ ਦੇਵੇਂ ਤਾਂ ਮੈਂ ਰੱਸੀਆਂ ਵਾਲੀ ਧੀ ਨੂੰ ਮਿਲਾਂ ਸਕੀਨਾ ਦੀ ਕਬਰ 'ਤੇ ਆਵਿਆ ਬਾਬਾ ਸਾਬਿਰ ਸ਼ਾਹ ਬੇਲ ਵਾਲੇ ਦਰਜਾਤ ਬੁਲੰਦ ਮੈਨੂੰ ਪੜ੍ਹਦੇ ਹੁੰਦੇ ਹਨ ਦੋ ਕਬਰਾਂ ਦੇ ਦਰਮਿਆਨ ਹੱਬਸ ਦੀ ਮਲਕਾ ਇਤਨੀ ਤੁਰੀਏ ਜਦਾਂ ਮੋਈ ਆਈ ਜ਼ੈਨਬ ਤੇ ਸਕੀਨਾ ਉਸਦੇ ਰਾਹ ਕੋਈ ਨਹੀਂ ਇਤਨਾ ਤੁਰੀਏ ਰਾਹ ਬਣ ਗਿਆ ਆਲੀਆ ਸੈਣ ਦੀ ਕਬਰ ਤੋਂ ਹੋ ਕੇ ਬਸ ਵਹਿਣ ਦੇ ਕਰੀਬ ਆ ਗਈਆਂ ਅਲੀ ਦੀ ਧੀ ਦੀ ਕਬਰ ਤੋਂ ਹੋ ਕੇ ਜ਼ਖਮੀ ਕੰਨਾਂ ਵਾਲੀ ਧੀ ਦੀ ਕਬਰ 'ਤੇ ਆਈ ਅਤੇ ਔਖਾ ਉੱਠੀਏ ਰੋ ਕੇ ਪਈ ਆਦੀ ਸਕੀਨਾ ਅਗਰ ਅੱਜ ਦੇ ਬਾਅਦ ਮੈਂ ਨਾ ਆ ਸਕਾਂ ਨਾਰਾਜ਼ ਨਾ ਬਾਬਾ ਤਸੀ ਧੀ ਹੁਸੈਨ ਦੀ ਕਬਰ 'ਚ ਬੋਲ ਕੇ ਦੀ ਅੰਮਾ ਥੱਕ ਪਾਉਂਦੀ ਅੱਗੇ ਥੋੜ੍ਹੇ ਸਾਨ ਯਜ਼ੀਦ ਦੇ ਦਰਬਾਰੇ 'ਚ ਅੰਮਾ ਜ਼ੈਨਬ ਦਾ ਪਰਦਾ ਬਣੀ ਰਹੀ ਮੇਰੀ ਕਬਰ 'ਤੇ ਨਾ ਆਈ ਕਰ ਥੱਕ ਪਾਉਂਦੀ ਏ ਜਦਣ ਆਖਿਆ ਨਾ ਥੱਕ ਪਾਉਂਦੀ ਏ ਫਿਜ਼ਾ ਰੋ ਕੇ ਪਈ ਆਦੀ ਜੇ ਮੈਂ ਤੇਰੀ ਕਬਰ 'ਤੇ ਨਾ ਆਵਾਂ ਵਤ ਦੀਵਾ ਕੌਣ ਬਲੇ ਭਲਾ ਹੋਵੇ ਯਾਰ ਭਲਾ ਹੋਵੇ ਯਾਰ ਹਾਏ ਕਬੂਲ ਹੋਵੇ ਜੇ ਮੈਂ ਨਾ ਆਵਾਂ ਵਤ ਜੀ ਬਾਬਾ ਜੇ ਮੈਂ ਨਾ ਆਵਾਂ ਵਤ ਕਬਰ ਤੇ ਡੀਵਾ ਕੌਣ ਬਲੇ ਸੀ ਆਖਰੀ 70 ਕੇ ਕੰਮ ਕਰੇਂਦੀ ਆਈ ਤਸਿਆਂ ਨੂੰ ਪਾਣੀ ਪੀਵੈਂਦੀ ਹੈ ਤਸਿਆਂ ਨੂੰ ਪਾਣੀ ਪੀਵੈਂਦੀ ਇੱਕ ਸ਼ਾਮੀ ਨੂੰ ਫਿਜ਼ਾ ਪਾਣੀ ਪਿਵਾਇਆ ਫਿਜ਼ਾ ਦੇ ਚੋਲੇ ਤੇ ਸ਼ਾਮੀ ਧੂੜ ਵੇਖ ਕੇ ਸੱਜਾ ਹੱਥ ਜੇ ਵਿੱਚ ਪਾਇਆ ਬੀਬੀ ਬਾਈ ਹੱਥ ਦਾ ਇਸ਼ਾਰਾ ਕਰਕੇ ਪਿਆ ਜੇ ਸ਼ਾਮੀ ਜੇਬ ਚੋਂ ਕੁੱਝ ਨਾ ਕੱਢੇ ਪਿਆ ਮੈਂ ਕੋਈ ਮੰਗਣਾ ਨਹੀਂ ਹਾਂ ਸ਼ਾਮੀ ਅਤੇ ਪੀਵੈਂਦੀ ਪਾਣੀ ਹੈ ਉਜਰਤ ਕਿਉਂ ਨਹੀਂ ਉਲੈਂਦੀ ਮੂੰਹ ਤੇ ਫਿਜ਼ਾ ਮਾਤਮ ਕਰਕੇ ਆਦੀ ਇਸ ਵਜ੍ਹਾ ਤੋਂ ਪੀਵੈਂਦੀ ਆ ਮਨ ਦਰਿਆ ਤੇ ਮੇਰਾ ਹੁਸੈਨ ਮੰਗਦਾ ਵਾ ਵਾਹ ਬਾਈ ਵਾਹ ਬਲੋ ਵੀ ਯਾਰ ਹਾਏ ਕਬੂਲੋ ਮਨ ਦਰਿਆ ਤੇ ਜੀ ਕਰਾਂ ਬਾਬਾ ਮੇਰਾ ਹੁਸੈਨ ਮੰਗਦਾ ਮਾਰ 95 ਹਿਜਰੀ 5 ਮੁਹਰਮ ਗੈਰਤ ਦੇ ਖੁਦਾ ਨੂੰ ਜ਼ਹਿਰ ਮਿਲੀ ਬਲ ਉਹਨੂੰ ਜ਼ਹਿਰ ਦੇਵਣ ਦੀ ਕਿਹੜੀ ਲੋੜ ਆਈ ਜਾਂਦਾ ਜਿਗਰ ਬਾਜ਼ਾਰ ਖਾਵੇ ਅਲੀ ਦੀ ਧੀ ਦੀ ਕਬਰ 'ਤੇ
हाथ रख के पैया दिए, मैं शिकवा कोई नहीं, जे मैं मर गई वत जमाना अक्सी लगदी कुछ ना ने जंगल जरूर के मर धीए ली दी अगर हुक्म देवे तो नजा फिचो मैं तेरे नाने नु बुलावा ओ जवाना ओ लोके अलिए करबला हुनु बुलावा जंदी गर्दन ते शिमर खंजर चलाया रोक पया दिए अगर मैं इजाजत देवे मैं बगिया चो हसन नु बुलावा सैयदा नु बुलावा फिजा वैन पे करे दिया आलिया दी कबर हर गई है और अले आवाज है अम्मा अजे सजाद जीता है जल्दी कर शाम दे संगती नु बुला ओ जवानो ज़ैनब दी कबर ते फिजा दो सर ते रखे लो इन मदीने आले पासे मुंह करके अज सजाद मां ते औखी बन गई है ਉਦੋਂ ਬਾਕਰ ਦੇ ਬਾਬੇ ਦੇ ਜਿਗਰ ਦੇ ਟੁਕੜੇ ਕਪੀ ਕਪੀ ਕੇ ਬਾਹਰ ਪਿਆ ਦੇ ਇਹਨੇ ਬਿਸਤਰ ਤੇ ਤੜਪ ਗਿਆ ਲੈ ਹਾਏ ਦਾਦੀ ਬਾਕਰ ਦਾ ਵੈਣ ਹੈ ਬਾਬਾ ਉਹ ਦਾਦੀ ਯਾਦ ਆਈਏ ਜਿਹੜੀ ਪਿਓ ਦੇ ਦਰਬਾਰ ਚੋਂ ਖਾਲੀ ਬੋਲਾਈ ਆਵਾਜ਼ਾਂ ਨੇ ਬਾਬਾ ਉਹ ਦਾਦੀ ਯਾਦ ਆਈਏ ਜਿਹਦੇ ਬੂਹੇ ਤੇ ਅੱਗ ਲੱਗੀ ਆਏ ਹੌਸਲੇ ਬਾਕਰ ਦਾ ਮੂੰਹ ਚੁੱਕ ਗਿਆ ਲੈ ਬਾਕਰ ਲਾਲ ਉਹ ਸੁੱਖਾਂ ਦੀ ਮਾਂ ਆਈ ਪਹਾੜੀਆਂ ਚ ਮੁਹਾਰਾ ਛਿਕਦੀ ਰਹੀ ਹੈ ਆਵਾਜ਼ ਆਉਂਦੀ ਹੈ ਹੁੰਦੇ ਤੇ ਔਖੀ ਬਣ ਗਈ ਹੈ ਜਿਹੜੀ ਅਦੀ ਦੇ ਦਰਬਾਰ ਚ ਮਾਂ ਦਾ ਪਰਦਾ ਬਣੀ ਰਹੀ ਹੈ ਉਹ ਜਵਾਨਾ ਇਮਾਮਤ ਨਾਲ ਬਾਕਰ ਸ਼ਾਮ ਦੇ ਬਾਹਰੋਂ ਆਇਆ ਹੈ ਜ਼ੈਨਬ ਦੀ ਕਬਰ ਤੇ ਰੋ ਕੇ ਆਦੀ ਸਜਾਦ ਉਸ ਦੇ ਆਸੇ ਦਾ ਮਾਂ ਮਰਵਸੀ ਬਲੋਵੇ ਬਲੋਵੇ ਉਹ ਮੇਰਾ ਮੁਹਾਰੀ ਉਸ ਦੇ ਆਸੇ ਦਾ ਮਾਂ ਮਰਵਸੀ ਆਏ ਵੈਣ ਪਈ ਕਰੇਂਦੀ ਆਈ ਆ ਬਾਕਰ ਦਾ ਵੈਣ ਦਾਦੀ ਮੇਰਾ ਸਲਾਮ ਹੋਵੇ ਬਾਕਰ ਸਲਾਮ ਦਿੱਤਾ ਰੋ ਕੇ ਆਦੀ ਅੱਜ ਪਤਾ ਲੱਗਾ ਮੈਂ ਦਾਈਆ ਚਾਚਾ ਜੀ ਕਰਾ ਲੋ ਕੇ ਪਿਆ ਦੀਏ ਉਹ ਨਜ਼ਾਰ ਦੇਵਣ ਦੀ ਕਿਹੜੀ ਲੋੜ ਆਈ ਜਿਹੜਾ ਜਿਗਰ ਬਾਜ਼ਾਰ ਖਾ ਗਿਆ ਉਹ ਜਵਾਨਾ ਉਸਦੇ ਕਯਾਮਤ ਦਾ ਮੰਜ਼ਾਰਾ ਮੈਂ ਨਹੀਂ ਪੜਦਾ ਚਾਰ ਮਾਵਾਂ ਨੂੰ ਝੋਲੀ ਚ ਪਾਲਣ ਵਾਲੀ ਦੁਨੀਆ ਤੂੰ ਕਿਵੇਂ ਟੁਰੀਏ ਮਈਆ ਤੂੰ ਉਹ ਸੋਹਣਾ ਹੁੰਦਾ ਜਿਹਨੇ ਤੇ ਵਾਰਸ ਢੇਰ ਹੋਵੇ ਹੁਣ ਸ਼ਾਮ ਦੇ ਬਾਹਰੋਂ ਜੰਗਲ ਫਿਜ਼ਾ ਦਾ ਮਈਆ ਤੇ ਬਾਕਰ ਕਦੇ ਸਜੇ ਦੇ ਪੁੱਤਰ ਮਾਂ ਦੀ ਤਲਾਸ਼ ਇਸੇ ਜੰਗਲ ਚੁਗਲਣ ਯਾਨਕੇ ਬਿਰਾਦ ਵੈਣ ਦਾਊਦ ਘੋੜਾ ਰੋਕ ਦਾਊਦ ਦੇ ਜੰਗਲ ਮੇਰਾ ਘੋੜਾ ਕਿਉਂ ਕਹਿਣਾ ਆਂਦਾ ਖੜਾ ਜਦਾ ਅੰਮਾ ਵਤਨ ਤੋਂ ਤੁਰੀ ਆਈ ਅੰਮਾ ਦੀ ਵਸੀਅਤ ਯਾਦ ਆਈ ਅੰਮਾ ਕੀ ਆਈ ਮੇਰੇ ਨਾਲ ਜ਼ਿੰਦਗੀ ਚ ਕੋਈ ਕੱਲਾ ਜਨਾ ਰਵੇ ਕੋਈ ਸ਼ਰੀਕ ਲਾਜ਼ਮੀ ਹੋਵੇ ਦਾਊਦ ਦੇ ਕਿਹੜਾ ਜਨਾਜ਼ਾ ਜਿੱਥੇ ਅੰਕਲ ਮਾਰ ਗਿਆ ਤੇ ਪਰਦੇਸੀ ਰਾਸੀ ਜਨਾਜ਼ਾ ਪੜਾਵਣਾ ਜਨਾਜ਼ਾ ਪੜਾਵਣਾ ਸਫਾ ਬਣੀ ਗਈਆ ਹੁਣ ਤੁਸੀਂ ਜਨਾਜ਼ੇ ਪੜਿਓ ਜਿਹੜੇ ਦੇ ਮਈਆ ਤਵਾਰਿਸ ਇਜਾਜ਼ਤ ਨਹੀਂ ਦੇਂਦਾ ਜਨਾਜ਼ਾ ਨਹੀਂ ਪੜੀਦਾ ਫਿਜ਼ਾ ਦੇ ਪੁੱਤਰਾ ਦੇ ਜਨਾਜ਼ਾ ਪੜਾ ਹੌਸਲੇ ਬਾਕਰ ਬਾਏ ਪਾਸੇ ਮੂੰਹ ਕਰਕੇ ਆ ਜਾ ਯਾ ਯਾ ਇਜਾਜ਼ਤ ਦੇ ਮੈਂ ਤੇਰੀ ਮਾਂ ਦਾ ਜਨਾਜ਼ਾ ਪੜਾਵਾ ਇੰਜ ਝੁਕਿਆ ਜਿਵੇਂ ਕਾਲੇ ਗੁਲਾਮ ਤਾਂ ਝੁਕਦਾ ਹੈ ਅੰਕਲ ਮਾਰ ਗਿਆ ਦੇ ਮੌਲਾ ਏ ਮੇਰੀ ਮਾਂ ਹੌਸਲਾ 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 ਇੰਜ ਯਾ ਯਾ ਦੀ ਜੀ ਕਰਾਂ ਜੀ ਕਰਾਂ ਯਾ ਯਾ ਦੀ ਮਾਂ ਤੇ ਦੀਦ ਪਈਏ
हौसला मेरा चाह बाबा जी का मेरा चाह आवाज़ दे रात की वे